ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਰੋਜ਼ ਇੱਕ ਵੀਜ਼ਾ ਮਾਹਰ ਦੇ ਨਾਲ ਤੁਹਾਡੀ ਇੰਟਰਵਿਊ ਕਰਵਾਉਂਦੇ ਹਾਂ, ਗੱਲਬਾਤ ਕਰਵਾਉਂਦੇ ਹਾਂ, ਜਾਣਕਾਰੀ ਦਿੰਦੇ ਹਾਂ। ਅੱਜ ਸਾਡੇ ਨਾਲ ਓਮ ਗਲੋਬਲ ਤੋਂ ਪੁਨੀਤ ਖੰਨਾ ਜੀ ਹਾਜ਼ਰ ਨੇ। ਸੋ ਓਮ ਗਲੋਬਲ ਦੀ ਗੱਲ ਕਰ ਲਈਏ ਤਾਂ ਕੈਨੇਡਾ ਸਟੱਡੀ ਵੀਜ਼ਾ, ਆਸਟ੍ਰੇਲੀਆ ਸਟੱਡੀ ਵੀਜ਼ਾ, ਯੂਕੇ ਸਟੱਡੀ ਵੀਜ਼ਾ ਜਾਂ ਦੁਨੀਆ ਦੇ ਕਿਸੇ ਵੀ ਉਸ ਮੁਲਕ ਦੇ ਵਿੱਚ ਜਾ ਕੇ ਤੁਸੀਂ ਆਪਣਾ ਫਿਊਚਰ ਬਣਾਉਣਾ ਚਾਹੁੰਦੇ ਹੋ, ਜਿੱਥੇ ਤੁਹਾਨੂੰ ਲੱਗਦਾ ਕਿ ਪੜ੍ਹਾਈ ਤੋਂ ਬਾਅਦ ਤੁਹਾਡੀ ਸੈਟਲਮੈਂਟ ਹੋ ਸਕਦੀ ਹੈ, ਤਾਂ ਓਮ ਗਲੋਬਲ ਹਰ ਤਰ੍ਹਾਂ ਦੀ ਸਰਵਿਸਿਜ਼ ਦਿੰਦਾ ਹੈ। ਸਵਾਗਤ ਕਰ ਲੈਂਦੇ ਹਾਂ ਸਾਲ 2021 ਦੇ ਵਿੱਚ ਓਮ ਗਲੋਬਲ ਦੇ ਵੀਜ਼ਾ ਮਾਹਰ ਪੁਨੀਤ ਖੰਨਾ ਹੋਣਾ ਦਾ। ਉਸ ਤੋਂ ਬਾਅਦ ਗੱਲਬਾਤ ਕਰਾਂਗੇ, ਚਰਚਾ ਕਰਾਂਗੇ ਕੈਨੇਡਾ ਜਾਣ ਵਾਲੇ ਸਟੂਡੈਂਟਸ ਲਈ। ਪਿਛਲੇ ਹਫ਼ਤੇ ਜੋ ਇੱਕ ਨੋਟੀਫਿਕੇਸ਼ਨ ਆਇਆ ਸੀ ਕਿ ਕੁਛ ਇੱਕ CAQ ਸਸਪੈਂਡ ਕਰ ਦਿੱਤੇ ਗਏ, ਕੁਛ ਇੱਕ ਕਾਲਜਿਸ ਨੂੰ ਉਹਨਾਂ ਲਿਸਟ ਵਿੱਚ ਰੱਖਿਆ ਗਿਆ ਹੈ, ਕੀ ਫਿਊਚਰ ਆ ਉਹਨਾਂ ਵਿੱਚ ਪੜ੍ਹਾਈ ਕਰ ਰਹੇ ਬੱਚਿਆਂ ਦਾ, ਜਿਨ੍ਹਾਂ ਦੀ CAQ ਆ ਗਈਆਂ ਉਹਨਾਂ ਦਾ ਕੀ ਫਿਊਚਰ ਆ, ਜਿਨ੍ਹਾਂ ਦੀ ਫਾਈਲਸ ਹਜੇ ਐਮਬੈਸੀ ਦੇ ਵਿੱਚ ਆ ਉਹਨਾਂ ਦਾ ਕੀ ਫਿਊਚਰ ਆ, ਹੁਣ ਬੱਚਾ ਕਰੇ ਕਿ ਜਿਹੜਾ ਫਸ ਗਿਆ, ਉਸ ਬਾਰੇ ਚਰਚਾ ਕਰਾਂਗੇ। ਪੁਨੀਤ ਖੰਨਾ ਹੁਣ ਦਾ ਸਵਾਗਤ ਕਰਦੇ ਹਾਂ। ਖੰਨਾ ਸਾਹਿਬ ਬਹੁਤ ਸਵਾਗਤ। ਸ਼ੁਕਰੀਆ ਮਨੀਸ਼ ਜੀ, ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਅਤੇ ਨਿੱਘੀ ਸਤਿ ਸ਼੍ਰੀ ਅਕਾਲ। ਪਰਮਾਤਮਾ ਕਰੇ ਸਾਲ 2021 ਸਾਰਿਆਂ ਲਈ ਸੁੱਖ ਭਰਿਆ, ਖਬਰਾਂ ਲੈ ਕੇ ਆਵੇ ਔਰ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣ ਜੀ। ਸੋ ਖੰਨਾ ਸਾਹਿਬ, ਸਾਲ 2020 ਜਾਂਦਾ ਜਾਂਦਾ ਇੱਕ ਹੋਰ ਜਿਹੜਾ ਉਹ ਸੱਟ ਮਾਰ ਗਿਆ ਉਹਨਾਂ ਬੱਚਿਆਂ ਲਈ ਜਿਹੜੇ ਕੈਨੇਡਾ ਜਾਣਾ ਚਾਹੁੰਦੇ ਸੀ। ਇੱਕ ਖਬਰ ਆਈ ਕਿ 10 ਦੇ ਕਰੀਬ ਕਾਲਜਿਸ ਕਿਊਬੈਕ ਦੇ ਇਹੋ ਜਿਹੇ ਹੈਗੇ ਸੀ ਜਿਨ੍ਹਾਂ ਦੀ CAQ ਸਸਪੈਂਡ ਕਰ ਦਿੱਤੀਆਂ ਗਈਆਂ। ਹੁਣ ਜਿਹੜੇ ਬੱਚਿਆਂ ਦੀ CAQ ਆਲਰੇਡੀ ਅਪਲਾਈਡ ਸੀ, ਉਹ ਕਿਹਾ ਗਿਆ ਕਿ 31 ਮਾਰਚ 2021 ਤੱਕ ਉਹਨਾਂ ਦੇ ਡਿਸੀਜਨ ਨਹੀਂ ਆਊਗਾ, ਯਾਨੀ ਆਲਮੋਸਟ 3 ਮਹੀਨੇ ਤੱਕ ਹੁਣ ਉਹਨਾਂ ਨੂੰ ਵੇਟ ਕਰਨੀ ਪਊਗੀ। ਪਰ ਅਲਟੀਮੇਟਲੀ ਬੱਚਿਆਂ ਦਾ ਫਿਊਚਰ ਇੱਥੇ ਥੋੜ੍ਹਾ ਜਿਹਾ ਧੁੰਦਲਾ ਦਿਖ ਰਿਹਾ, ਕੀ ਦੇਖਦੇ ਹੋ? ਜਿਹੜੇ ਬੱਚਿਆਂ ਦੀ CAQ ਹਜੇ ਪ੍ਰੋਸੈਸ ਦੇ ਵਿੱਚ ਸੀ, ਸਸਪੈਂਡ ਕਰ ਦਿੱਤੀਆਂ ਗਈਆਂ 31 ਮਾਰਚ ਤੱਕ, ਉਹ ਬੱਚਿਆਂ ਦਾ ਹੁਣ ਕੀ ਬਣੂਗਾ? ਇਹਨਾਂ ਕਾਲਜਿਸ ਦਾ ਕੀ ਬਣੂਗਾ? ਜਿਨ੍ਹਾਂ ਦੀ ਫਾਈਲਸ ਅੰਬੈਸੀ 'ਚ ਪਈਆਂ ਉਹਨਾਂ ਦਾ ਹੁਣ ਕੀ ਬਣੂਗਾ? ਦੇਖੋ, ਜਿਵੇਂ ਕਿ 2020 ਸਾਰੇ 'ਚ ਹੀ ਖਬਰਾਂ ਇੱਦਾਂ ਦੀਆਂ ਹੀ ਰਹੀਆਂ ਕਿ ਜਿਹੜੀਆਂ ਬਹੁਤ ਚੰਗੀਆਂ ਨਹੀਂ ਸੀਗੀਆਂ, ਔਰ ਜਾਂਦਾ ਜਾਂਦਾ ਵੀ ਇਹ ਸਾਲ 2020 ਦੀ ਜਿਹੜੀ ਸਭ ਤੋਂ ਬਿਗੈਸਟ ਨਿਊਜ਼ ਆਪਾਂ ਕਹਿ ਸਕਦੇ ਹਾਂ ਕਿ ਕੈਨੇਡਾ ਦਾ ਮੌਂਟਰੀਅਲ ਇੱਕ ਉਹ ਪ੍ਰੋਵਿੰਸ ਹੈ, ਕਿਊਬੈਕ ਇੱਕ ਉਹ ਪ੍ਰੋਵਿੰਸ ਹੈ ਜਿਹਦੇ ਵਿੱਚ ਪਹਿਲੀ ਪ੍ਰੈਫਰੈਂਸ ਸਟੂਡੈਂਟ ਦੀ ਮੌਂਟਰੀਅਲ ਜਾ ਕੇ ਪੜ੍ਹਾਈ ਕਰਨ ਦੀ ਹੈ। ਕਿਉਂ? ਕਿਉਂਕਿ ਮੌਂਟਰੀਅਲ ਦੇ ਵਿੱਚ ਪ੍ਰਾਈਵੇਟ ਕਾਲਜ ਦੇ ਵਿੱਚ ਪੜ੍ਹਨ ਦੇ ਬਾਵਜੂਦ ਵੀ ਸਟੂਡੈਂਟ ਨੂੰ ਵਰਕ ਪਰਮਿਟ ਮਿਲਦਾ ਪੜ੍ਹਾਈ ਕਰਨ ਤੋਂ ਬਾਅਦ। ਸੋ ਬਹੁਤ ਸਾਰੇ ਏਜੰਟਸ ਨੇ ਜਾਂ ਬਹੁਤ ਸਾਰੇ ਕਾਲਜਸ ਨੇ, ਜੇ ਮੈਂ ਕਹਾਂ ਕਿ ਇੱਕ ਤਰ੍ਹਾਂ ਨਾਲ ਅੱਤ ਚੱਕੀ ਹੋਈ ਸੀ, ਹਰ ਤਰ੍ਹਾਂ ਦੇ ਲਾਜ਼ ਨੂੰ ਮਿਸਯੂਜ਼ ਕਰਦੇ ਹੋਏ, ਲਾਜ਼ ਨੂੰ ਬ੍ਰੇਕ ਕਰਦੇ ਹੋਏ ਜਾਂ ਉਹਨਾਂ ਦੇ ਅਰਾਊਂਡ ਖੇਡਦੇ ਹੋਏ ਬੱਚਿਆਂ ਦੀਆਂ ਐਡਮਿਸ਼ਨਾਂ ਹੋ ਰਹੀਆਂ ਸੀ। ਜੇ ਆਪਾਂ ਰੀਸੈਂਟ ਪਾਸਟ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੇ ਕਾਲਜਸ ਦੇ ਤੁਸੀਂ ਵੀਡੀਓਜ਼ ਵੀ ਦੇਖੇ ਹੋਣੇ ਆ ਕਿ ਰੀਫੰਡ ਲੈਣ ਲੱਗੇ ਬੱਚਿਆਂ ਨੂੰ ਕਿਹਾ ਜਾਂਦਾ ਕਿ ਨਹੀਂ ਜੀ, ਤੂੰ ਉਹ ਫਲਾਨੀ ਕੰਪਨੀ ਕੋਲ ਚੱਲ ਜਾ, ਕੰਪਨੀ ਵਾਲੇ ਕਹਿੰਦੇ ਜੀ ਨਹੀਂ ਜੂ ਕਾਲਜ ਕੋਲ ਚੱਲ ਜਾ, ਪੈਸੇ ਮੋੜਦੇ ਆ, ਨਹੀਂ ਮੋੜਦੇ ਆ, ਪੜ੍ਹਾਈ ਦਾ ਸਟੈਂਡਰਡ ਵੀ ਉਹ ਵਾਲਾ ਨਹੀਂ ਸੀਗਾ। ਸੋ ਅਲਟੀਮੇਟਲੀ ਜਦੋਂ ਅੱਤ ਚੱਕੀ ਗਈ ਸੀਗੀ ਉਹਦਾ ਕੋਈ ਨਾ ਕੋਈ ਰਿਜ਼ਲਟ ਨਿਕਲਣਾ ਸੀਗਾ, ਉਹਦਾ ਰਿਜ਼ਲਟ ਇਹ ਨਿਕਲਿਆ ਕਿ ਕੈਨੇਡਾ ਦੇ ਮੌਂਟਰੀਅਲ ਦੇ 10 ਕਾਲਜਿਸ ਦੀ ਉਹਨਾਂ ਦੀ ਪ੍ਰੋਵਿੰਸ਼ੀਅਲ ਗੌਰਮੈਂਟ ਨੇ ਜਿਹੜਾ ਇੱਕ CAQ ਇਸ਼ੂ ਕਰਨਾ ਹੁੰਦਾ, ਉਹ CAQ ਇਸ਼ੂ ਕਰਨ ਦੇ ਉੱਤੇ 31 ਮਾਰਚ 2021 ਤੱਕ ਰੋਕ ਲਾ ਦਿੱਤੀ ਹੈ। ਦੈਟ ਮੀਨਸ ਕਿ ਜੇ ਤੁਹਾਡਾ CAQ ਅਪਲਾਈਡ ਹੈਗਾ ਇਹਨਾਂ ਕਾਲਜਿਸ ਦੇ ਵਿੱਚ, ਐਟਲੀਸਟ 31 ਮਾਰਚ 2021 ਤੱਕ ਇਹਦਾ CAQ ਦਾ ਕੁਛ ਨਹੀਂ ਜੇ ਬਣਨਾ। ਮੈਂ ਰੀਸੈਂਟਲੀ ਕਿਸੇ ਦਾ ਵੀਡੀਓ ਦੇਖ ਰਿਹਾ ਸੀਗਾ, ਹੁਣ ਇੱਥੇ ਵੀ ਏਜੰਟ ਨੇ ਲੋਕਾਂ ਨੂੰ ਇਹ ਸਮਝਾਉਣਾ ਸ਼ੁਰੂ ਕਰਤਾ ਕਿ ਨਹੀਂ ਜੀ ਨਹੀਂ, ਇਹ ਤਾਂ ਵੈਸੇ ਹੀ ਥੋੜ੍ਹੀ ਦੇਰ ਲਈ ਹੈ। ਜਿਹੜੀ ਉਹਨਾਂ ਦੀ ਲੈਟਰ ਹੈ ਉਹ ਲੈਟਰ ਤੁਸੀਂ ਸਾਡੇ ਫੇਸਬੁੱਕ ਪੇਜ 'ਤੇ ਦੇ ਸਕਦੇ ਹੋ, ਮਿਨਿਸਟਰੀ ਦੀ ਵੈਬਸਾਈਟ 'ਤੇ ਉਹ ਲੈਟਰ ਪਈ ਹੈ, ਉਹਦੇ 'ਤੇ ਪੜ੍ਹ ਸਕਦੇ ਹੋ ਕਿ ਇਟ ਹੈਜ਼ ਬੀਨ ਟੈਂਪਰਰਲੀ ਸਸਪੈਂਡਡ। ਲੋਕੀ ਹੁਣ ਇਹ ਕਹਿਣਾ ਸ਼ੁਰੂ ਹੋ ਗਏ ਕਿ ਭਾਈ ਟੈਂਪਰਰੀ ਹੈ, ਪਰਮਾਨੈਂਟ ਥੋੜ੍ਹੀ ਹੈ। ਅੱਗੇ ਉਹਨੇ ਲਿਖਿਆ ਟੈਂਪਰਰੀ ਸਸਪੈਂਸ਼ਨ ਬਿਕੋਜ਼ ਇਹਦਾ ਆਡਿਟ ਔਰ ਇਨਵੈਸਟੀਗੇਸ਼ਨ ਹੋਊਗੀ। ਸੋ ਕਿਸ ਚੀਜ਼ ਦਾ ਆਡਿਟ ਹੋਊਗਾ, ਕਿਸ ਚੀਜ਼ ਦੀ ਇਨਵੈਸਟੀਗੇਸ਼ਨ ਹੋਊਗੀ ਕਿ ਜਿਹੜੇ ਇਹਨਾਂ ਨੇ ਗਲਤ ਕੰਮ ਪਹਿਲਾਂ ਕੀਤੇ ਆ ਕਾਲਜਾਂ ਨੇ, ਚਾਹੇ ਉਹ ਪੜ੍ਹਾਈ ਦਾ ਲੈਵਲ ਉਸ ਲੈਵਲ 'ਤੇ ਨਹੀਂ ਰੱਖਿਆ, ਚਾਹੇ ਟੀਚਿੰਗ ਸਟੈਂਡਰਡਸ ਨਹੀਂ ਰੱਖੇ। ਇਨਫੈਕਟ ਮੈਂ ਥੋੜ੍ਹੇ ਦਿਨਾਂ ਪਹਿਲਾਂ ਪੜ੍ਹ ਰਿਹਾ ਸੀ, ਇਹਨਾਂ 'ਚੋਂ 1-2 ਕਾਲਜਿਸ ਦੇ ਟੀਚਰਸ ਨੇ ਜਾਂ ਸਟਾਫ ਮੈਂਬਰਸ ਨੇ ਵੀ ਕਾਲਜਿਸ ਦੇ ਖਿਲਾਫ ਕੰਪਲੇਂਟ ਕੀਤੀ ਹੈ ਕਿ ਹਾਂ ਸਟੈਂਡਰਡ ਆਫ ਟੀਚਿੰਗ ਉਹ ਟੀਚਿੰਗ ਦਾ ਲੈਵਲ ਨਹੀਂ ਸੀਗਾ, ਸਿਰਫ ਬੱਚਿਆਂ ਨੂੰ ਇੰਡੀਆ ਤੋਂ ਬੁਲਾਉਣ ਦਾ ਤਰੀਕਾ ਸੀ। ਸੋ ਜੇ ਤੁਹਾਡਾ CAQ ਅਪਲਾਈਡ ਹੈਗਾ ਇਹਨਾਂ ਕਾਲਜਿਸ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅੱਗੋਂ ਦੀ ਦੁਬਾਰਾ ਭਰਮ 'ਚ ਨਾ ਜਾਇਓ, ਇਹ ਤੁਹਾਡਾ CAQ ਨਹੀਂ ਜਾਣਾ। 3 ਮਹੀਨੇ ਤੁਹਾਨੂੰ ਐਟਲੀਸਟ ਵੇਟ ਹੈ, ਔਰ 3 ਮਹੀਨੇ ਤੋਂ ਬਾਅਦ ਵੀ ਹੋ ਸਕਦਾ ਇਹਦੀ ਐਕਸਟੈਂਸ਼ਨ ਹੋ ਜੇ ਕਿ ਨਹੀਂ ਜੀ ਅਗਲੇ 3 ਮਹੀਨੇ ਹੋਰ ਨਹੀਂ CAQ ਇਸ਼ੂ ਹੋਣਾ, ਜਾਂ ਇਨਵੈਸਟੀਗੇਸ਼ਨ ਪੂਰੀ ਹੋ ਜੇ ਔਰ ਉਹਦੇ ਵਿੱਚ ਤੁਹਾਡਾ ਕਾਲਜ ਜਿਹੜੇ ਤੁਸੀਂ ਅਪਲਾਈ ਕੀਤਾ ਉਹ ਪਰਮਾਨੈਂਟਲੀ ਸਸਪੈਂਡ ਹੋ ਜੇ, ਉਹਦਾ ਲਾਇਸੈਂਸ ਕੈਂਸਲ, ਕੁਛ ਵੀ ਇਹਦੇ ਰਿਜ਼ਲਟਸ ਨਿਕਲ ਸਕਦੇ ਆ। ਆਈ ਐਮ ਨੋਟ ਸੇਇੰਗ ਕਿ ਇਹੀ ਹੋਊਗਾ, ਪਰ ਜੇ ਤੁਸੀਂ ਇਹਦੇ ਬੇਸ ਦੇ ਉੱਤੇ ਬਹਿ ਕੇ ਵੇਟ ਕਰਨੀ ਚਾਹੁੰਦੇ ਹੋ ਫਿਰ ਤੁਹਾਡਾ ਰੱਬ ਰਾਖਾ, ਕਿਉਂਕਿ ਮੈਨੂੰ ਉਮੀਦ ਨਹੀਂ ਹੈਗੀ ਕਿ ਇਹਨਾਂ ਕਾਲਜਿਸ ਦਾ ਕੋਈ
या एटलीस्ट सारे कॉलेजों का कोई पॉजिटिव रिजल्ट नहीं आऊगा, एटलीस्ट कुछ कॉलेज इदा के होंगे जिहड़े परमानेंट सस्पेंशन के अंडर जाएंगे। अपनियां फीसा वापस मंगा लो जे फीसा गई हुई हैं, जे फीसा नहीं गई सिर्फ ऑफर लैटर मंगाई है रुक जो फीस ना जे ट्रांसफर कर दियो गलती नाल, क्योंकि एक करी वो पैसे चले गए दोबारा पता नहीं कितनी देर बाद वापस आने, क्योंकि कॉलेजों ने मेलां पानियां शुरू करती हैं ना कॉलेज ने अपने एजेंट्स नूं और स्टूडेंट नूं कि असीं 3 महीने दे ऑडिट दे अंडर चले गए हाँ, साडा ऑडिट चलना जदों इह ऑडिट बुकूगा उस तो बाद तुहानूं असीं LOA देवांगे, उस तो बाद असीं तुहानूं नवीं ऑफर लैटर देवांगे, उस तो बाद असीं तुहाडा वीज़ा प्रोसैस दा देखांगे। ओ भाई आ 3 महीने कुछ नहीं जे होना, सो अपना कॉलेज जिन्नी जल्दी हो सकदा उहनूं चेंज कर लो, अपनी फीस रिफंड करा लो, और जे फीस नहीं दित्ती हुई कॉलेज चेंज करा लो, किसी होर कॉलेज नूं अपलाई कर लो। पर खन्ना साहब जिवें तुसीं कह रहे हो कि जेकर ऑडिट दे विच क्लैरिटी नहीं हुंदी उहनां कॉलेजेस दी, ते कॉलेजेस दा जिहड़ा लाइसेंस कैंसल हो सकता जी। हुण मुद्दा की है, सवाल यह पैदा होंदा एक कि जे फाइलां ऑलरेडी एम्बेसी च लगियां हुई जिन्हां दी CAQs आ गईयां सी, उधरों 3 महीने बाद ऑडिट च कॉलेज क्लीयर नहीं हुंदा, कॉलेज की सस्पेंशन हो जाती है या उन्हें ब्लैकलिस्ट कर दिया जाता है, जिहड़े बच्चों के वीजे आउणगे वह बच्चों का फ्यूचर की, कॉलेज सस्पेंड हो गया बच्चे नूं वीजे मिल गए, हुण बच्चे कित्थे जाणगे? देखो कई सिनैरियोज है इस सारी चीज़ के अंडर, मैं सारे सिनैरियोज के अपनी टीम के नाल बह के ये वर्कआउट किया, जे आप वारी वारी वाले सारे सिनैरियोज के उत्ते गल कर लीए और नाल ए भी देख लीए कि असी तुहानू कित्थे मदद कर सकते हैं, क्योंकि बह के वड्डियां वड्डियां गल्लां करनियां बहुत सौखियां, कि मैं तुहाडी कोई मदद कर सकता, आप उहदे बारे भी गल कर लीए। सब तो पहला सिनैरियो ये लै लीए कि जे तुहाडा वीज़ा लग गया, जिवें मनीष जी ने कहा कि वीज़ा लग गया तुहाडा और इन्हां चो कोई कॉलेज परमानेंट सस्पेंशन दे विच चला गया, तुहाडे कोल कोई ऑप्शन नहीं, तुहानू अपना कॉलेज बदलना ही पैना, तुहाडी फीस मुड़नी है नहीं मुड़नी, किद्दां मुड़नी है ये तुसीं अपने एजेंट नाल चैक करो, अपने कॉलेज दे नाल चैक करो, बट तुहानू कॉलेज चेंज करना पैना। जे तुसीं उत्थे कैनेडा दे विच हो, ओम ग्लोबल दा कैनेडा ऑफिस तुहाडी इस चीज़ च मदद करेगा तुहानू ट्रांसफर कराउण दे विच एक चंगे कॉलेज दे विच जिहदे विच कल नूं इदां दी चीज़ां ना होण, उहदे च असीं तुहाडी हैल्प करांगे। जे तुसीं इंडिया तो ट्रैवल करना, अपनी फीस वापस मंगा लो, अपनी फीस वापस मंगा के असीं कोशिश करांगे तुहानू किसी इदां दे कॉलेज दे विच ट्रांसफर करा दईए जिहदे विच इनिशियल, क्योंकि ऑलरेडी तुसीं 12-15 हज़ार डॉलर दित्ता है कि इनिशियल एक समेस्टर की या इनिशियल 3-4 महीनों की फीस दे के तुसीं इत्थों ट्रैवल कर सको और उत्थों की अपना रिफंड लैके कॉलेज नूं बाकी फीस भर सको। सैकेंड सिनैरियो कि तुहाडी फाइल एम्बैसी दे विच है, इहदे च एक समझण की लोड़ हैगी है कि CAQ सस्पेंशन प्रोविंशियल गौरमेंट का एस्पैक्ट सीगा, क्यूबेक की गौरमेंट का एस्पैक्ट से, क्यूबेक की गौरमेंट ने बंद करता, मतलब क्यूबेक ने तो मना करता कि कॉलेज 3 महीने कुछ नहीं होगा। उस खबर किन्नी देर तक फैडरल गौरमेंट का ट्रैवल कर दिया या कि वह प्रोविंशियल गौरमेंट फैडरल गौरमेंट नूं दसदी है कि असी आ डिसीजन लिया तो तुसी भी इन्हां दे वीजे होल्ड कर दो, जो कि मैक्सिमम प्रोबेबिलिटी मैनूं लगदी है कि फैडरल गौरमेंट दे विच दैट मीनस एम्बैसी दे विच जिहड़े तुहाडे वीजा एप्लीकेशनस पेंडिंग ने अपलाइड ने शायद वह अगले 3 महीने लिए होल्ड ते चल जाण कि कोई डिसीजन ना दो, अनलैस तुसी वह फाइल विड्रॉ करदे हो, विड्रॉ करके किसी होर कॉलेज दे विच अपलाई करदे हो, दैट मेक सेंस कि किस तरह तुसी अपलाई किस तरह किसी किसी पासे जा सकदे हो। बट उस सवाल यह उठता कि जिहड़े बच्चों दीआं फीसां गईआं होईआं 15-15 हज़ार डॉलर की विड्रॉ करने तो बाद और रीफंड पॉलिसी कहती है कि मैं तुम्हें फीस वापस मिलेगी या कितनी देर च वापस मिलेगी? जो केस ऑलरेडी एम्बैसी के बच्चे जो केस पहले एम्बैसी चो रीफंड पावे या एम्बैसी चो विड्रॉ करांगे, पहली गल तो वो टाइम लगेगा, उस तो बाद नवी CAQ अप्लाई करोगे, नवे कॉलेज की अप्लाई करोगे, उन्होंने लगे भी 25-30 दिन लगने हैं, फीस ट्रांसफर करोगे, LOA जी है वह लोगे, तो मेरे ख्याल मार्च अप्रैल तक तो यह भी केस पहुंच जाना है। सब तो वाला चैलेंज यह होगा जोड़ा एम्बैसी के केस पे उन्होंने विड्रॉ करना, क्योंकि बच्चे की एम्बैसी फीस का भी नुकसान है, जो फीस बच्चे ने 15-16 हज़ार डॉलर भेजी फीस कट के वापस आनी है, नवी CAQ अप्लाई करनी, दैट मीनस अल्टीमेटली बच्चा लॉस से है, दैट मीनस अल्टीमेटली बच्चा लॉस से है। पर मनीष जी और रस्ता भी तो बच्चे ने ही चुनिया ना, जदों गला फाड़ फाड़ के बार बार कहने कि फीस आफ्टर वीजा दे विच जाओ, बहुत सारे पंजाब दे कंसल्टेंट्स ने, बहुत वधिया काम करने वाले कंसल्टेंट ने जिहड़े कहिंदे आ कि पैसे उदों दिओ जे जदों फीस तुहाडा वीजा लग जाएगा, उहदे बावजूद जदों असीं तैयार हैगे आ 25 हज़ार की प्रोसैसिंग फीस देण नूं, 250 डॉलर की CAQ LOA लैण नूं, फिर 100-125 डॉलर दे के आपां CAQ अपलाई कराउणी है, फिर उस तो बाद फीस ट्रांसफर कराउण लगे डॉलरां दे पैसे लैणे, जदों इह सारा कुछ करन नूं आपां आप राजी हैगे आ, आप तैयार हैगे आ, फिर रीपरकशन ने ही रिजल्ट है जो सामने आया। कोई भी कॉलेज कोई भी बिजनेस जो चलता है जो गवर्नमेंट का डंडा वजदा तो चंगा माड़ा इफेक्ट बच्चे ते आना ही आना, ये चाहे तुम UK च देख लो 10 साल पहला की होया, चाहे तुम आस्ट्रेलिया देख लो हेल्थ इंस्टीट्यूट जो बंद होया सीगा, सो ये सारे इफेक्ट जो है अल्टीमेटली फ्लो करने हैं। सो
ਬਹੁਤ ਵੱਖਰੇ ਵੱਖਰੇ ਸਿਨੈਰੀਓਜ਼ ਦੇ ਵਿੱਚ ਬੱਚਾ ਫਸਿਆ ਹੋਇਆ। ਚਲੋ ਇਹ ਤਾਂ ਫਾਈਲ ਲੌਜਡ ਵਾਲੀ ਗੱਲ ਹੋ ਗਈ, ਹੁਣ ਉਹ ਬੱਚਾ ਜਿਹਦੀ ਫਾਈਲ ਲੌਜ ਹੋਣੀ ਸੀਗੀ, CAQ ਆ ਗਈ, LOA ਆ ਗਈ, ਸਾਰਾ ਕੁਛ ਆ ਗਿਆ, ਉਹਨੂੰ ਫਾਈਲ ਲੌਜ ਹੋਣ ਨੂੰ ਪਈ ਹੈ ਕਿ ਫਾਈਲ ਅੰਬੈਸੀ 'ਚ ਆਪਣੀ ਫਾਈਲ ਨਾ ਜੇ ਲੌਜ ਕਰਾਇਓ, ਪੜ੍ਹ ਲਓ ਚੰਗੀ ਤਰ੍ਹਾਂ, 31 ਮਾਰਚ ਤੱਕ ਕੁਛ ਨਹੀਂ ਹੋਣਾ ਤੁਹਾਡੀਆਂ ਫਾਈਲਾਂ ਦੇ ਉੱਤੇ, ਅੱਜ ਉਹ ਫਾਈਲ ਦੇ ਉੱਤੇ ਆਪਣਾ ਰੀਫੰਡ ਵਾਪਸ ਲੈ ਲਓ, ਕਿਸੇ ਹੋਰ ਚੰਗੇ ਕਾਲਜ ਦੇ ਵਿੱਚ ਅਪਲਾਈ ਕਰਕੇ ਆਪਣਾ ਵੀਜ਼ਾ ਲੈ ਲਓ। ਫਿਰ ਜੇ ਤੁਹਾਡਾ CAQ ਅਪਲਾਈਡ ਹੈ, ਉਹ ਤਾਂ ਉਹਨਾਂ ਨੇ ਲਿਖ ਹੀ ਦਿੱਤਾ ਕਿ CAQ 31 ਮਾਰਚ ਤੋਂ ਪਹਿਲਾਂ ਗੱਲ ਨਾ ਕਰੋ ਸਾਡੇ ਨਾਲ, 31 ਮਾਰਚ ਤੱਕ ਦੀ ਉਹ CAQ ਦੀ ਤੁਹਾਡੀ ਵੇਟ ਜਿਹੜੀ ਆਟੋਮੈਟਿਕਲੀ ਸਟਾਰਟ ਹੋ ਗਈ। ਇਹਦੇ 'ਚ ਹੁਣ ਦੋ ਐਸਪੈਕਟ ਹੈਗੇ ਆ ਕਿ ਇਹਨਾਂ 10 ਕਾਲਜਾਂ 'ਚੋਂ ਕੁਛ ਕਾਲਜ ਇੱਦਾਂ ਦੇ ਨੇ ਜਿਹੜੇ ਪੂਰੀ ਫੀਸ ਲੈ ਕੇ ਫਿਰ LOA ਦਿੰਦੇ ਸੀ, ਫਿਰ ਤੁਸੀਂ CAQ ਅਪਲਾਈ ਕਰਦੇ ਹੋ, ਉਹਨਾਂ ਨੂੰ ਤਾਂ ਪਹਿਲੀ ਸਲਾਹ ਮੇਰੀ ਇਹੀ ਹੈ ਕਿ ਭਾਈ ਆਪਣੇ ਰੀਫੰਡ ਲੈ ਲਓ, ਆਪਣੇ ਪੈਸੇ ਜਿੰਨੇ ਮਿਲਦੇ ਆ ਜਿਸ ਤਰੀਕੇ ਨਾਲ ਮਿਲਦੇ ਆ ਉਸ ਤਰੀਕੇ ਨਾਲ ਵਾਪਸ ਲੈ ਲਓ। ਦੂਸਰੇ ਸਟੂਡੈਂਟ ਉਹ ਨੇ ਜਿਹੜੇ ਕਈ ਕਾਲਜਸ ਇਹਦੇ 'ਚੋਂ ਸੀਗੇ ਜਿਹੜੇ $250 ਲੈ ਕੇ ਫਿਰ ਆਪਣੀ ਤੁਹਾਨੂੰ LOA ਦਿੰਦੇ ਸੀਗੇ ਔਰ ਤੁਸੀਂ ਉਹਦੇ ਬੇਸ 'ਤੇ CAQ ਅਪਲਾਈ ਕਰਦੇ ਸੀ। ਜੇ ਤੁਸੀਂ ਉਹ $250 ਦਿੱਤਾ ਹੈ, ਉਹ $250 ਦੇ ਕੇ ਆਪਣਾ CAQ ਅਪਲਾਈ ਕੀਤਾ, ਅੱਜ ਉਹਦੀ ਵੇਟ ਕਰ ਰਹੇ ਹੋ, ਤਾਂ ਹੁਣ ਇਹ ਲੱਗਦਾ ਕਿ ਯਾਰ $250 ਵੇਸਟ ਹੋਣੇ, ਚਲੋ ਵੇਟ ਕਰ ਲਈਏ। ਵੀ ਐਟ ਹੋਮ ਗਲੋਬਲ ਅਸੀਂ ਤੁਹਾਡਾ CAQ ਅਪਲਾਈ ਕਰਾਂਗੇ ਨਵੇਂ ਕਾਲਜ 'ਚ, ਪੈਸੇ ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ। ਕੋਈ ਬੰਦਾ ਕਹਿੰਦਾ ਮੇਰਾ $250 ਦਾ ਨੁਕਸਾਨ ਹੈ, ਭਾਈ ਉਹ $250 ਦਾ ਨੁਕਸਾਨ ਵੀ ਤੂੰ ਸਾਨੂੰ ਕੱਟ ਕੇ $250 ਦੇ ਦੀ, ਪਰ ਅਲਟੀਮੇਟਲੀ ਇਸ ਵੇਲੇ ਮੈਟਰ ਕੀ ਆ ਕਿ ਤੁਸੀਂ ਸਾਰੇ ਵੱਖਰੀ ਵੱਖਰੀ ਸਟੈਪਸ ਦੇ ਉੱਤੇ ਵੱਖਰੇ ਵੱਖਰੇ ਏਜੰਟਸ ਕੋਲ ਇਹਨਾਂ 10 'ਚੋਂ ਵੱਖਰੇ ਵੱਖਰੇ ਕਾਲਜਾਂ ਵਿੱਚ ਫਸੇ ਹੋਏ ਹੋ। ਕੋਈ ਵੀ ਪ੍ਰੋਬਲਮ ਹੈਗੀ ਆ ਸਾਡੇ ਕਾਲ ਸੈਂਟਰ ਦੇ ਨੰਬਰ 'ਤੇ ਕਾਲ ਕਰਕੇ ਆਪਣੀ ਅਪੁਆਇੰਟਮੈਂਟ ਬੁੱਕ ਕਰਾ ਲਓ, ਮੈਨੂੰ ਮਿਲੋ, ਮੈਂ ਸਾਰੇ ਆਫਿਸਿਸ ਦੇ ਵਿੱਚ ਅਗਲੇ ਹਫ਼ਤੇ ਤੋਂ ਅਵੇਲੇਬਲ ਹੈਗਾ ਵਾਂ, ਤਾਂ ਜੋ ਤੁਹਾਨੂੰ ਸਪੈਸੀਫਿਕ ਤੁਹਾਡੀ ਕੇਸ ਬਾਰੇ ਇਨਫੋਰਮੇਸ਼ਨ ਮਿਲ ਸਕੇ ਕਿ ਕੀ ਤੁਹਾਡੇ ਲਈ ਬੈਸਟ ਸਟੈਪਸ ਹੈਗੇ ਆ, ਕੀ ਬੈਸਟ ਵੇ ਆਊਟ ਹੈਗਾ ਇਹਨਾਂ ਕਾਲਜਾਂ ਤੋਂ ਬਚਣ ਦਾ। ਇੱਕ ਵਾਰੀ ਮੈਂ ਕਾਲਜਾਂ ਦੇ ਨਾਂ ਦੱਸ ਦਿੰਦਾ ਕਿਉਂਕਿ ਇਹ ਬਹੁਤ ਜ਼ਿਆਦਾ ਪਬਲਿਕ ਇਨਫੋਰਮੇਸ਼ਨ ਹੈ, ਕਲੈਰਿਟੀ ਸਾਰਿਆਂ ਨੂੰ ਹੈਗੀ ਆ, ਪਰ ਪਤਾ ਹੋਣਾ ਚਾਹੀਦਾ ਤੁਹਾਨੂੰ ਇਹਦੇ 'ਚ ਮੇਜਰ ਕਾਲਜਿਸ ਨੇ। ਕੈਨੇਡਾ ਕਾਲਜ ਜਿਹਦੇ 'ਚ ਬਹੁਤ ਸਾਰੇ ਬੱਚਿਆਂ ਦੇ ਮੈਨੂੰ ਆਲਰੇਡੀ ਕਾਲ ਆ ਗਏ ਕਿ ਭਾਅ ਜੀ ਅਸੀਂ $250 ਦੇ ਕੇ ਹੀ ਲਿੱਤੀ ਹੋਈ ਸੀਗੀ, ਹਜੇ ਅਸੀਂ ਬਚ ਗਏ ਹਾਂ, ਅਸੀਂ ਨਹੀਂ ਹੁਣ ਉੱਥੇ ਅਪਲਾਈ ਕਰਨਾ, ਅਸੀਂ ਦੂਜੇ ਕਾਲਜ ਅਪਲਾਈ ਕਰਨਾ ਤਾਂ ਤੁਹਾਨੂੰ ਆ ਕੇ ਮਿਲਾਂਗੇ। ਕੈਨੇਡਾ ਕਾਲਜ ਇਜ਼ ਵਨ ਆਫ ਦੈਮ। ਐਮ ਕਾਲਜ ਦੇ ਵਿੱਚ ਬਹੁਤ ਸਾਰਾ ਬੱਚਾ ਜਿਹੜਾ ਫਸਿਆ, CDE ਕਾਲਜ ਦੇ ਵਿੱਚ ਬਹੁਤ ਬੱਚਾ, CDI ਕਾਲਜ ਦੇ ਵਿੱਚ ਬਹੁਤ ਬੱਚਾ, ਫਿਰ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਹਰਜ਼ਿੰਗ ਹੈ ਇਹਦੇ ਵਿੱਚ, ISI ਹੈ, ਯੂਨੀਵਰਸਲ ਹੈ, CJP ਹੈ। ਸੋ ਜੇ ਇਹਨਾਂ ਸਾਰਾ ਕਾਲਜਿਸ ਦੇ ਵਿੱਚ ਤੁਹਾਡੇ ਪੈਸੇ ਜਾਂ ਤੁਹਾਡੇ ਕੇਸ ਫਸੇ ਹੋਏ ਆ ਕਿਸੇ ਵੀ ਲੈਵਲ 'ਤੇ, ਰੀਫੰਡ ਲੈਣਾ ਜਾਂ ਬਿਨਾਂ ਰੀਫੰਡ ਦੇ ਅਪਲਾਈ ਹੋਣਾ ਜਾਂ ਪ੍ਰੋਸੈਸਿੰਗ ਫੀਸ ਵੀ ਫਸੀ ਹੋਈ ਹੈ, ਇਸ ਵੇਲੇ ਮੇਰੀ ਸਲਾਹ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬੈਕ ਸਟੈਪ ਹੋ ਜਾਓ, ਇਹਨਾਂ ਕਾਲਜਿਸ ਦਾ ਖਹਿੜਾ ਛੱਡ ਦਿਓ, ਆਪਣੇ ਵੀਜ਼ੇ ਦੇ ਵਿੱਚ ਹੋਰ ਡਿਲੇ ਕਰ ਲਓਗੇ ਕਿ ਜੇ 6 ਮਹੀਨੇ ਦੀ ਇਹ ਵੇਟ ਤੁਹਾਨੂੰ ਕਰਨੀ ਪੈ ਗਈ ਤਾਂ ਤੁਹਾਡੀ ਪੜ੍ਹਾਈ ਦੇ ਵਿੱਚ ਗੈਪ ਵੀ ਪੈ ਜਾਣਾ, ਇੱਥੇ ਬੈਠੇ ਬੈਠੇ ਫਰਸਟ੍ਰੇਸ਼ਨ ਵੀ ਆਲਰੇਡੀ ਹੋਣੀ ਸ਼ੁਰੂ ਹੋ ਜਾਣੀ। ਜੀ, ਸੋ ਦਰਸ਼ਕਾਂ ਨੂੰ ਫਿਰ ਤੋਂ ਦੱਸ ਦਈਏ ਇੱਕ ਵਾਰੀ, 2020 ਦੇ ਵਿੱਚ ਚਲੋ ਇੱਕ ਮਾੜੀ ਖਬਰ ਜ਼ਰੂਰ ਆਈ 30 ਤਰੀਕ ਨੂੰ ਕਿ 31 ਮਾਰਚ 2021 ਤੱਕ ਜਿਹੜੀਆਂ CAQ ਇਹਨਾਂ ਕਾਲਜਿਸ ਦੀਆਂ ਉਹ ਸਸਪੈਂਡ ਕਰ ਦਿੱਤੀਆਂ ਗਈਆਂ। ਸੋ 31 ਮਾਰਚ ਤੱਕ ਤਾਂ ਇਹਨਾਂ ਕਾਲਜਿਸ ਦੀਆਂ CAQ ਤੁਹਾਨੂੰ ਹੁਣ ਨਹੀਂ ਮਿਲਣਗੀਆਂ। ਜਿਹੜੇ ਆਲਰੇਡੀ ਕੇਸਿਸ ਅੰਬੈਸੀ ਦੇ ਵਿੱਚ ਪਏ ਆ, ਉਹਦਾ ਰਿਜ਼ਲਟ ਆਉਂਦਾ ਹੈ ਜਾਂ ਨਹੀਂ ਆਉਂਦਾ, ਨੈਗੇਟਿਵ ਆਉਂਦਾ ਹੈ ਪੋਜ਼ਿਟਿਵ ਆਉਂਦਾ, ਉਹ ਹਜੇ ਕਿਸੇ ਨੂੰ ਨਹੀਂ ਪਤਾ। ਹਰ ਕੋਈ ਆਪਣੀਆਂ ਜਿਹੜੀਆਂ ਉਹ ਅੰਦਾਜ਼ੇ ਲਗਾ ਰਿਹਾ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜੂਗਾ ਕਿ ਉਹਨਾਂ ਦੇ ਰਿਜ਼ਲਟ ਕਿਸ ਤਰ੍ਹਾਂ ਦੇ ਆ ਰਹੇ ਨੇ। ਪਰ ਹੋਮ ਗਲੋਬਲ ਫਿਲਹਾਲ ਤੁਹਾਡੀ ਹੈਲਪ ਕਰਨ ਲਈ ਰੈਡੀ ਹੈ। ਜੇਕਰ ਤੁਸੀਂ 200-250 ਕਿਸੇ ਕਾਲਜ $150 ਦੇ ਕੇ LOA ਮਿਲਦੀ ਹੈ, ਕਿਸੇ 200, ਕਿਸੇ 250, ਕਿਸੇ 300, ਅਗਰ ਲੱਗਦਾ ਹੈ ਕਿ ਤੁਸੀਂ CAQ ਦੇ ਪੈਸੇ ਖਰਾਬ ਕੀਤੇ ਹੈ, ਉਹਨਾਂ $200-$300-$400 ਖਰਾਬ ਕੀਤਾ, ਉਹ ਬਚਾਉਣ ਲਈ ਤੁਸੀਂ 3 ਮਹੀਨੇ ਵੇਟ ਕਰੋਗੇ ਤਾਂ ਕਿਸੇ ਨੂੰ ਨਹੀਂ ਪਤਾ, 3 ਮਹੀਨੇ ਤੋਂ ਬਾਅਦ ਐਕਸਟੈਂਡ ਵੀ ਹੋ ਸਕਦਾ। ਸੋ ਬੈਟਰ ਹੈ ਹੋਮ ਗਲੋਬਲ ਦੇ ਆਫਿਸਿਸ ਵਿੱਚ ਆ ਕੇ ਅਪਲਾਈ ਕਰੋ। ਜੇਕਰ ਤੁਹਾਡੀ CAQ ਦੀ ਫੀਸ ਲੱਗੀ ਹੈ $116, ਤੁਹਾਡੀ ਕੋਈ LOA ਦੀ ਫੀਸ ਲੱਗੀ ਹੈ, ਉਹ ਤੁਸੀਂ ਫੀਸਾਂ ਤੁਸੀਂ ਹੋਮ ਗਲੋਬਲ ਨੂੰ ਨਹੀਂ ਪੇ ਕਰਨੀ ਆ, ਤੁਸੀਂ ਪੈਸੇ ਉਦਣ ਦੇਣੇ ਜਦੋਂ ਤੁਹਾਡਾ ਵੀਜ਼ਾ ਲੱਗ ਜਾਂਦਾ। ਕੋਈ 25-30-50 ਹਜ਼ਾਰ ਦਾ ਅਗਰ ਕਿਸੇ ਏਜੰਟ ਕੋਲ ਨੁਕਸਾਨ ਵੀ ਹੋਇਆ, ਕੋਈ ਗੱਲ ਨਹੀਂ, ਫਾਈਲ ਵਿਦਡਰਾਅ ਕਰਕੇ ਫਾਈਲ ਤੁਸੀਂ ਹੋਮ ਗਲੋਬਲ ਕੋਲ ਆ ਕੇ ਮਿਲ ਸਕਦੇ ਹੋ, ਤਾਂ ਕਿ ਘੱਟੋ ਘੱਟ ਜਿਹੜਾ ਉਹ 40-50 ਹਜ਼ਾਰ ਦਾ ਨੁਕਸਾਨ ਆ, ਤੁਸੀਂ ਉਹ ਪਹਿਲੇ ਦਿਨ ਨੁਕਸਾਨ ਤਾਂ ਆਪਣਾ ਬਚਾ ਸਕੋ। ਇੱਥੇ ਕੋਈ ਪੈਸੇ ਨਹੀਂ ਦੇਣੇ ਪੈਣਗੇ ਇਸ ਤਰ੍ਹਾਂ ਦੇ, ਕੋਈ LOA ਦੇ ਨਾਮ 'ਤੇ ਕੋਈ ਪੈਸੇ ਨਹੀਂ ਦੇਣੇ ਪੈਣਗੇ, ਕੋਈ CAQ ਦੇ ਨਾਮ 'ਤੇ ਕੋਈ ਪੈਸੇ ਨਹੀਂ ਦੇਣੇ ਪੈਣਗੇ, ਕੋਈ ਕੰਪਨੀ ਦੀ ਪ੍ਰੋਸੈਸਿੰਗ ਫੀਸ ਨਾਮ 'ਤੇ ਕੋਈ ਪੈਸੇ ਨਹੀਂ ਦੇਣੇ ਪੈਣਗੇ। ਜ਼ਿਆਦਾ ਜਾਣਕਾਰੀ ਲਈ, ਕਿਉਂਕਿ 20-25 ਮਿੰਟ ਦਾ ਸ਼ੋਅ ਹੁੰਦਾ, ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਇਨਫੋਰਮੇਸ਼ਨ ਦੀ, ਪਰ ਕਈ ਵਾਰ ਕੋਈ ਚੀਜ਼ ਰਹਿ ਜਾਂਦੀ ਹੈ। ਜ਼ਿਆਦਾ ਜਾਣਕਾਰੀ ਲਈ TV ਸਕਰੀਨ 'ਤੇ ਅਸੀਂ ਇੱਕ ਵਾਰ ਨੰਬਰ ਚਲਾ ਰਹੇ ਹਾਂ, 92-161-92-161-92-167
92167 इस नंबर पर कॉल करके तुसी तमाम जानकारी लै सकते हो कि किहड़े किहड़े क्यूबिक के कॉलेजेस हुण रेडार दे विच ने, उन्हां तों किवें बचा जावे, किवें तुसी चंगे क्यूबिक के कॉलेजेस दे विच एडमिशन लै सकते हो ताकि तुहाडा फ्यूचर सेफ रहे। सो कहना साहब तुसी कहता कि ये 10 कॉलेजेस लिस्ट च आ गए ना, इसी क्यों सस्पेंड कर दिते गए, किसी होर क्यूबिक के कॉलेज चल जाओ, बट द थिंग इज कि जिहड़े कॉलेज दे विच तुसी भेजोगे क्यूबिक ते उत्थे की गरंटी है कि आने वाले समय दे विच इहो जिहा बच्चियां दे नाल नहीं होगा? बिल्कुल कोई गरंटी नहीं है जी मनीष जी, कि देखो जिहड़ी चीज़ मैं चला ही नहीं रहा, जिहड़ा कॉलेज तो एक थर्ड पार्टी का कॉलेज है, कोई उत्थे कॉलेज किसी चाइनीज़ बंदे दा है, कोई किसी इंडियन दा है, कोई किसी कैनेडियन दा, वक्रे वक्रे लोगों के अपने अपने कॉलेजेस ने। इनफैक्ट इस लिस्ट दे विच तो गवर्नमेंट कॉलेज भी आ गया एक। सो जो बड़े लोग कहते जी नहीं जी प्राइवेट कॉलेजा च नहीं चाहिए, सरकारी कॉलेज जाना चाहिए, इस लिस्ट च एक गवर्नमेंट कॉलेज का भी नाम है। सो अल्टीमेटली मैं उन्हों कॉलेजा की गरंटी नहीं लिंदा पाया कि जिदे मैं भेजूंगा वो कॉलेज कल नू बंद नहीं होगा, मैं तो यह गरंटी लिंदा पाया कि भाई जे वह बंद होगा तो पैसों का नुकसान नहीं होगा। अज की डेट के जोड़ा बच्चा इन्होंने कॉलेजों के कैनेडा पहुँच चुका है, ठीक है, उसके लिए भी सिनैरियो सेम ही है, बट और एक चंगी चीज़ की है कि उन्होंने गवर्नमेंट कहूगी कॉलेज नू कि इहदी पढ़ाई पूरी करा के दई, उस कॉलेज नू बिना किसी शर्त तो बिना किसी रीजन तो उस बच्चे की पढ़ाई पूरी करानी पैनी। सो मैं कॉलेज बंद होने या चलन की गरंटी नहीं लिंदा, मैं ये गरंटी लिंदा कि जदों तक ताड़ा वीजा नहीं लग जाता ताड़े पैसे नहीं उत्थे किसी कॉलेज फसणगे, जे वह पैसे भेजणगे, जे वह पैसे जिहड़े ताड़े जाणगे वीजा लगन तो बाद जाणगे। सो अल्टीमेटली कल नूं तुसीं मेरे कोलों अपलाई कीता होया, मान लो इन्हां चों किसी कॉलेज दे विच मेरे को 4 स्टूडेंट ने 10 स्टूडेंट ने, तुहाडे पैसे थोड़ी इन्हां कॉलेजां च गए हुए। सो अल्टीमेटली मैं पैसे बचाण की गल करदा पाया कि पैसे मोनिटरी लॉस नहीं होगा कि पैसे भी चल गए, वीजा भी नहीं लगा, जिंदगी भी खराब हो गई, वो सारिया चीज़ों तो मैं अलग रख रहा इस चीज़ को। कॉलेज बंद हो जूगा, कॉलेज चलूगा, मेरे कंट्रोल च नहीं, किसी के कंट्रोल च नहीं, तुम पैसे कदों भेजने हैं, तुहाडे पैसे किदां बचने हैं, वो मेरे कंट्रोल च है, ओना ही प्रोमिस मैं कर सकता जिन्ना क मेरे हाथ दे विच है, मेरे कंट्रोल च। अच्छा जिहड़े बच्चों की सी क्यू सस्पेंड हुई है, आप जनवरी दे विच बैठे हैं, अच पहला हफ्ता है, इन्होंने कोशिश की थी शायद सानू जनवरी इनटेक मिल जाए क्योंकि वीजा कई लोग वेट कर रहे थे कि वीजा हुण आ जाऊगा, जिन्हां दे सी क्यूज आ गई उन्होंने यह भरोसा दिता गया कि तुहाडा मार्च इनटेक मिल जाऊगा, पर 31 मार्च तक तो सस्पेंड ही कर दिए गए सी क्यूज। पर हुण की लगता है कि अगर वह कंपनी चेंज करते हैं, फॉर एग्जाम्पल ABC ग्लोबल के कोल उन्हें अपलाई किया या ABC बंदे को अपलाई किया तो फाइल चुक के अगर ओम ग्लोबल के कोल आ जाता है, पर मार्च इनटेक की पॉसिबल है या फिर तुसी मैनू मई तक लेके जाओगे? नहीं जी मार्च इनटेक बिल्कुल पॉसिबल है, देखो प्रोसैस सारिया का सेम है, प्रोसैस जिहड़ा भी बनया हुआ वो प्रोसैस गवर्नमेंट वालों बनाया गया या कैनेडियन इमीग्रेशन वालों बनाया या उन्होंने गवर्नमेंट वालों बनाया। सो जे तुसी मेरे को अपनी फाइल लैके आने हो प्रोसैस जिहड़ा हैगा वा जिहड़ा तुसी पहला फॉलो किया उही प्रोसैस है कि पहला CAQ LOA लोगे, CAQ अपलाई करोगे, CAQ आएगा, फिर वीजा अपलाई होएगा, वो प्रोसैस उही है। उस प्रोसैस के विच जिहड़ियां जिहड़ियां चीज़ां बाई चांस तुसी ऑलरेडी कर चुके हो कि तुहाडे कोल CAQ हैगा, हुण बहुत सारे लोगों को यह भी नहीं पता कि यार जिहड़ा CAQ अपलाई हुंदा कि वह एक CAQ दूसरे कॉलेज लग जाता कि नहीं लगता। कॉलेज कोर्सेज की जो गल कर लीए मॉन्ट्रियल खासकर क्यूबेक दे विच जिहड़े कोर्सेज ने उन्हां च बहुत ज़्यादा डिफरेंस है। अज की डेट च एक नवा कॉलेज मॉन्ट्रियल का प्रमोट हुंदा पिया, उहदे कोल इक्को ही कोर्स है DEP प्रोग्राम है, हर कोर्स नू कैनेडा मॉन्ट्रियल दे विच क्यूबेक दे विच जिहड़े डिप्लोमा प्रोग्राम्स ने यह हर प्रोग्राम दे एक वक्री वक्री डेजिग्नेशन है या लेवल है। ACS प्रोग्राम्स ने, AEC प्रोग्राम्स ने, DEP प्रोग्राम ने, AEP प्रोग्राम ने, सो ये वक्रे वक्रे हर प्रोग्राम नू हर एजेंट ताडा क्योंकि उन्हें आप ही नहीं पता बेचारे नू, वो तुहानू भी डिप्लोमा ही दस दिंदा कि आ डिप्लोमा है। हुण एक नवा कॉलेज मार्केट दे विच प्रमोट हो रहा, मैं उहदा नां नहीं लाँगा, उहदे कोल इक्को ही DEP प्रोग्राम हैगा, एजेंट उही बच्चों बेची जाता क्या DEP प्रोग्राम पढ़ लो, असलियत तो यह है कि वह हाई स्कूल लैवल का डिप्लोमा है, उस कॉलेज दे विच एक डिप्लोमा, वो हाई स्कूल लैवल दा वही IT दा डिप्लोमा बेची जांदे, और अज एजेंट वही बच्चों डिप्लोमा कह के बेची जांदा कि जी आ तू कर ला ये तेरा इस डिप्लोमे तो बाद इदा हो जूगा उदा हो जूगा। सो अल्टीमेटली कहिंदे ना लिटल नॉलेज इज़ ए डेंजरस थिंग। मैं सवेरे ही अज कोई कहानी देखता पाया ही, एक बंदा जहाज साफ कर रहा हुंदा, जहाज दे विच हुंदा ते उहदे विच किताब पई हुंदी हाउ टू फ्लाई अ प्लेन, वो किताब खोलता पहला वर्का खोलता उस लिखा हुंदा कि जी आ बटन लाल बटन दब जहाज स्टार्ट हो जूगा, वो लाल बटन दबदा बड़ा खुश हुंदा जहाज स्टार्ट हो जाता, वह दूजा पेज पलटदा कहिंदा जी ये आ वाला गेयर दब इहनू इदा करके तुर ते जहाज दौड़न लग जूगा, वह दूजा बटन दबदा गेयर दबदा वह तुरन लग जाता जी रनवे ते, तीजा पेज खोलता उत्ते लिखा हुंदा हुण इहनू इदा करके इदा उपर नू चुक दे ते उड़न लग जूगा, वह तो उदा ही करता वह जहाज उड़न लग जाता, वह 15-20 मिनट उत्ते उड़ादा, वह कहिंदा बस हुण मैं थक गया हुण मैं इहनू लैंड करा ला,
ਉਹ ਐਂਡਲਾ ਵਰਕਾ ਉਹਦਾ ਅਗਲਾ ਵਰਕਾ ਖੋਲਦਾ ਉੱਤੇ ਲਿਖਿਆ ਹੁੰਦਾ ਲੈਂਡਿੰਗ ਕਰਾਉਣ ਲਈ ਸਾਡੀ ਨਵੀਂ ਕਿਤਾਬ ਖਰੀਦੋ। ਹੁਣ ਉਹ ਜਹਾਜ਼ ਦੇ ਵਿੱਚ ਉੱਤੇ ਤੁਰਿਆ ਫਿਰਦਾ ਕਿੱਥੋਂ। ਸੋ ਉਹ ਕਹਿੰਦੇ ਲਿਟਲ ਨੌਲੇਜ ਇਜ਼ ਅ ਡੇਂਜਰਸ ਥਿੰਗ। ਸੋ ਜਿਹਨੂੰ ਆਪ ਨੂੰ ਓਨੀ ਕੀ ਪਤਾ ਕਿ DEP ਪ੍ਰੋਗਰਾਮ ਕੀ ਹੈ, AEC ਪ੍ਰੋਗਰਾਮ ਕੀ ਹੈ, ਉਹ ਸਾਰੀਆਂ ਚੀਜ਼ਾਂ ਨਹੀਂ ਪਤਾ ਹੋਣ ਦੇ ਬਾਵਜੂਦ ਉਹਨੇ ਤੁਹਾਨੂੰ ਵੀ ਓਨਾ ਕੀ ਗਾਈਡ ਕਰਨਾ ਜਿੰਨਾ ਕਿ ਤੁਸੀਂ ਸਮਝ ਸਕਦੇ ਹੋ। ਸੋ ਇਹ ਸਾਰੀ ਚੀਜ਼ ਦੀ ਰਿਸਰਚ, ਕਿਹੜੇ ਕੋਰਸ, ਕਿਹੜੇ ਕਾਲਜ ਚੱਲਿਓ, ਔਰ ਸਭ ਤੋਂ ਮੇਨ ਗੱਲ ਜਿਹੜੀ ਬਾਰ ਬਾਰ ਪਿਛਲੇ 4 ਸਾਲਾਂ ਤੋਂ ਕਹਿ ਰਿਹਾ, ਪੈਸੇ ਆਪਣੇ ਆਪਣੀ ਜੇਬ 'ਚ ਰੱਖੋ। ਜਿਹੜੇ ਪੈਸੇ ਤੁਹਾਡੀ ਜੇਬ 'ਚ ਨੇ ਉਹੀ ਪੈਸੇ ਤੁਹਾਡੇ ਨੇ, ਜਿਹੜੇ ਪੈਸੇ ਕੱਢ ਕੇ ਤੁਸੀਂ ਦੇਤੇ ਉਹ ਪੈਸੇ ਤੁਹਾਡੇ ਨਹੀਂ ਹੈਗੇ। ਜਿੱਦਣ ਵਾਪਸ ਆਉਣਗੇ ਉਦਣ ਉਹ ਦੁਬਾਰਾ ਤੁਹਾਡੇ ਹੋਣਗੇ। ਤੁਸੀਂ ਕਿਸੇ ਬੰਦੇ ਨੂੰ ਜਾ ਕੇ ਬਾਅਦ 'ਚ ਇਹ ਕਹਿੰਦੇ ਹੋ, ਕੰਸਲਟੈਂਟ ਨੂੰ 4 ਗਾਲਾਂ ਕੱਢ ਦਿਓ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਉਹਨੂੰ ਜਾ ਕੇ ਕਹਿੰਦੇ ਹੋ ਕਿ ਮੇਰੇ ਪੈਸੇ ਤੇਰੇ ਕੋਲ ਹੈ, ਤੁਹਾਡੇ ਪੈਸੇ ਨਹੀਂ ਰਹੇ, ਹੁਣ ਉਹਦੇ ਪੈਸੇ ਹੋ ਗਏ ਆ। ਉਹਨੇ ਆਪਣੇ ਪੈਸਿਆਂ 'ਚੋਂ ਤੁਹਾਡੇ ਪੈਸੇ ਮੋੜਨੇ, ਉਹਦੀ ਮਰਜ਼ੀ ਹੈ, ਜਦੋਂ ਉਹਦਾ ਜੀ ਕਰੂਗਾ ਉਦੋਂ ਮੋੜੂਗਾ, ਜਦੋਂ ਉਹਦਾ ਨਹੀਂ ਜੀ ਕਰੂਗਾ ਨਹੀਂ ਮੋੜੂਗਾ। ਜਿਹੜੇ ਕਾਲਜ ਨੂੰ ਤੁਹਾਡੇ ਪੈਸੇ ਗਏ ਹੋਏ ਹੁਣ ਤੁਹਾਡੇ ਪੈਸੇ ਨਹੀਂ ਰਹਿ ਗਏ, ਉਸ ਕਾਲਜ ਦੇ ਪੈਸੇ ਹੋ ਗਏ। ਤੁਸੀਂ ਕਾਲਜ ਦੀ ਟਿਊਸ਼ਨ ਫੀਸ ਦਾ $15,000 ਦੇਤਾ, ਉਹ ਕਾਲਜ ਦਾ $15,000 ਹੈ, ਹੁਣ ਉਹਦੀ ਮਰਜ਼ੀ ਹੈ, ਉਹਦੀ ਪ੍ਰੋਸੈਸਿੰਗ ਹੈ, ਉਹਦੇ ਰੂਲਸ ਐਂਡ ਰੈਗੂਲੇਸ਼ਨ ਹੈ, ਉਹਦੀ ਰਿਫੰਡ ਪਾਲਿਸੀ ਹੈ, ਉਹਦੇ ਹਿਸਾਬ ਨਾਲ ਉਹ $15,000 ਵਾਪਸ ਆਉਣਾ ਜੇ, ਤੁਹਾਡੇ ਹਿਸਾਬ ਨਾਲ ਨਹੀਂ ਜੇ ਮੁੜਨਾ। ਜੀ ਸੁਖਾਨਾ ਸਾਹਿਬ, ਇੱਕ ਚੀਜ਼ ਇੱਥੇ ਹੋਰ ਮੇਰੇ ਦਿਮਾਗ ਦੇ ਵਿੱਚ ਹੁਣ ਅਹਿਮ ਮਾਰੀ ਸੀ ਕਿ ਤੁਸੀਂ ਕਹਿੰਦੇ ਹੋ ਕਿ ਓਮ ਗਲੋਬਲ ਦੇ ਵਿੱਚ ਕਿਸੇ ਵੀ ਮੁਲਕ ਦਾ ਵੀਜ਼ਾ ਲਵਾਉਂਦੇ ਹਾਂ ਅਤੇ ਅਸੀਂ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਜਿਹੜੇ ਉਹ ਲੈਂਦੇ ਬੱਚਿਆਂ ਕੋਲੋਂ, ਹੁਣ ਜਿਹੜੇ ਬੱਚਿਆਂ ਦੀ ਫੀਸਾਂ ਗਈਆਂ 8-8-10 ਲੱਖ ਫੀਸ ਗਈ ਹੈ, ਹੁਣ ਉਹ ਬੱਚਾ ਕਨਫਿਊਜ਼ ਆ, ਮੈਂ ਫੀਸ ਵਾਪਸ ਮੰਗਾਵਾਂ, ਪਹਿਲੀ ਗੱਲ ਕਾਲਜ ਕਹੂਗਾ 4 ਤੋਂ 6 ਹਫ਼ਤੇ ਲਈ ਵੇਟ ਕਰ, 1.5 ਮਹੀਨਾ ਇੱਥੇ ਨਿਕਲ ਗਿਆ, ਉਸ ਤੋਂ ਬਾਅਦ ਨਵੇਂ ਕਾਲਜ ਲਈ ਮੈਂ ਵੈਸੀ ਫੀਸ ਦਊਂ, ਨਵੇਂ ਕਾਲਜ ਲਈ ਮੈਂ CAQ ਦੀ ਫੀਸ ਦਊਂਗਾ, LOA ਦੀ ਫੀਸ ਦਊਂਗਾ, ਫੀਸ ਭਰੂੰਗਾ, LOA ਆਊਗੀ, ਸੋ ਇਟ ਵਿਲ ਟੇਕ ਟਾਈਮ, 3-4 ਮਹੀਨੇ ਲੱਗ ਜਾਣਗੇ। ਪਰ ਇੱਥੇ ਤਾਂ ਚੀਜ਼ ਬਹੁਤ ਖੂਬਸੂਰਤ ਹੈ, ਜੇਕਰ ਤੁਸੀਂ ਕਾਲਜ ਦਾ ਰੀਫੰਡ ਵੀ ਪਾਉਂਦੇ ਹੋ 4 ਤੋਂ 6 ਹਫ਼ਤੇ ਤੁਹਾਡਾ ਰੀਫੰਡ ਆਉਂਦਾ ਹੈ, ਮੀਨਵਾਈਲ ਤੁਸੀਂ ਓਮ ਗਲੋਬਲ ਕੋਲੋਂ ਵੀਜ਼ਾ ਅਪਲਾਈ ਕਰਦੇ ਹੋ, ਤੇ ਇਹਨਾਂ ਦਾ ਵੀਜ਼ਾ ਅਪਲਾਈ ਕਰਨਾ ਹੀ ਆਪਣੇ ਪੈਸਿਆਂ ਦਾ ਹੈ, ਜਦ ਨੂੰ ਉਧਰੋਂ ਪੈਸੇ ਵਾਪਸ ਹੋਣੇ ਤਦ ਨੂੰ ਇਧਰੋਂ ਵੀਜ਼ਾ ਆ ਜਾਣਾ ਜੀ। ਸੋ ਅਲਟੀਮੇਟਲੀ ਬੱਚੇ ਨੂੰ ਪ੍ਰੋਫਿਟ ਇਹ ਹੋ ਸਕਦਾ, ਫਾਇਦਾ ਇਹ ਹੋ ਸਕਦਾ ਕਿ ਜੇਕਰ ਓਮ ਗਲੋਬਲ ਕੋਲ ਫਾਈਲ ਲਾਉਂਦਾ ਹੈ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ, ਜਦ ਨੂੰ ਵੀਜ਼ਾ ਆਉਣਾ ਮੀਨਵਾਈਲ ਬੱਚੇ ਦੇ ਪੁਰਾਣੇ ਕਾਲਜ 'ਚੋਂ ਪੈਸੇ ਵਾਪਸ ਆ ਜਾਣ। ਬਿਲਕੁਲ, ਦੇਖੋ ਇਹਦੇ ਵਿੱਚ ਇੱਕ ਹੋਰ ਹੈਲਪ ਤੁਹਾਡੀ ਕੀਤੀ ਜਾ ਸਕਦੀ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਫਲਾਣੇ ਫਲਾਣੇ ਕਾਲਜ ਤੋਂ ਤੁਹਾਨੂੰ ਰੀਫੰਡ ਨਹੀਂ ਜੇ ਮਿਲਣਾ, ਜਾਂ ਹਜੇ ਤੱਕ ਤੁਹਾਨੂੰ ਏਜੰਟ ਤੋਂ ਜਾਂ ਕਾਲਜ ਤੋਂ, ਵੇਟ ਕਰ ਲਓ 2-4 ਹਫ਼ਤੇ ਦੇਖ ਲਓ, ਜੇ ਤੁਹਾਨੂੰ ਲੱਗਦਾ ਕਿ ਇੱਕ ਸੈਟੀਸਫੈਕਟਰੀ ਆਨਸਰ ਨਹੀਂ ਮਿਲ ਰਿਹਾ, ਇੱਕ ਸੈਟੀਸਫੈਕਟਰੀ ਜਵਾਬ ਨਹੀਂ ਮਿਲ ਰਿਹਾ, ਤੇ ਉੱਥੇ ਕਿੱਦਾਂ ਕੀ ਲੀਗਲ ਪ੍ਰੋਸੀਡਿੰਗਸ ਨੇ, ਕਿੱਦਾਂ ਤੁਸੀਂ ਕਾਲਜ ਨੂੰ ਅਪਰੋਚ ਕਰਨਾ ਹੈ, ਉੱਥੇ ਦਾ ਕੋਈ ਤੁਹਾਨੂੰ ਬੰਦਾ ਚਾਹੀਦਾ ਹੋਊਗਾ, ਕੋਈ ਲਾਇਰ ਚਾਹੀਦਾ ਹੋਊਗਾ, ਆਈ ਵਿਲ ਗੈਟ ਯੂ ਇਨ ਟੱਚ ਵਿਦ ਦੈਟ ਪਰਸਨ। ਹਾਲਾਂਕਿ ਚਲੋ ਉਹ ਮੇਰਾ ਕੰਮ ਨਹੀਂ ਹੈਗਾ, ਬਟ ਜੇ ਤੁਹਾਡੇ ਪੈਸੇ ਫਸੇ ਹੋਏ ਆ ਕਿਸੇ ਕਾਰਨ ਕਰਕੇ ਉਹ ਨਹੀਂ ਮਿਲ ਰਹੇ, ਤਾਂ ਮੈਂ ਤੁਹਾਨੂੰ ਉਹ ਬੰਦਾ ਜ਼ਰੂਰ ਇੱਕ ਦੇ ਸਕਦਾ ਕਿ ਜਿਹਦੇ ਵਿੱਚ ਉਹ ਕਾਲਜ ਨਾਲ ਤੁਹਾਡੇ ਬਿਹਾਫ 'ਤੇ ਗੱਲ ਕਰ ਲਵੇ, ਕਿਉਂਕਿ ਇੰਡੀਆ 'ਚ ਬਹਿ ਕੇ ਉਹਨਾਂ ਨਾਲ ਗੱਲ ਕਰਨੀ, ਖਾਸਕਰ ਇੱਦਾਂ ਦੇ ਟਾਈਮ ਦੇ ਉੱਤੇ ਜਦੋਂ ਉਹ ਆਪਣੇ ਇਨਵੈਸਟੀਗੇਸ਼ਨ ਦੇ ਵਿੱਚ ਬਿਜ਼ੀ ਆ, ਪਤਾ ਨਹੀਂ ਮਿਨਿਸਟਰੀ ਨੇ ਕਿਹੜੇ ਕਿਹੜੇ ਸਵਾਲ ਉਹਨਾਂ ਨੂੰ ਪੁੱਛ ਰਹੇ ਹੋਣੇ ਆ, ਰੋਜ਼ ਕਿਹੜੇ ਕਿਹੜੇ ਡਾਕੂਮੈਂਟ ਉਹਨਾਂ ਦੇ ਦੇਖ ਰਹੇ ਹੋਣੇ ਆ, ਸੋ ਕੱਲ੍ਹ ਨੂੰ ਇਹਨਾਂ ਦੇ ਕਿਤੇ ਕੋਈ ਅਕਾਊਂਟ ਅਕੂੰਟ ਫਰੀਜ਼ ਹੋ ਜਾਣ, ਉਸ ਤੋਂ ਪਹਿਲਾਂ ਆਪਣੇ ਪੈਸੇ ਜਿਹੜੇ ਹੈਗੇ ਆ ਉਹ ਰੀਫੰਡ ਪਵਾ ਲਓ ਔਰ ਪੈਸੇ ਲੈ ਲਓ ਜੀ। ਸੋ ਜ਼ਿਆਦਾ ਜਾਣਕਾਰੀ ਤੁਸੀਂ 9211-9161 ਨੰਬਰ 'ਤੇ ਕਾਲ ਕਰ ਸਕਦੇ ਹੋ, 9216192167 ਅੰਮ੍ਰਿਤਸਰ ਆਫਿਸ ਓਮ ਗਲੋਬਲ 'ਤੇ ਮਿਲ ਸਕਦੇ ਹੋ, ਜਲੰਧਰ ਆਫਿਸ ਓਮ ਗਲੋਬਲ 'ਤੇ ਮਿਲ ਸਕਦੇ ਹੋ, ਇਸ ਤੋਂ ਇਲਾਵਾ ਤੁਸੀਂ ਇਹਨਾਂ ਦੇ ਚੰਡੀਗੜ੍ਹ ਆਫਿਸ ਮਿਲ ਸਕਦੇ ਹੋ। ਬਹੁਤ ਜਲਦੀ ਤੁਹਾਨੂੰ ਬਠਿੰਡਾ ਆਫਿਸ ਦੀ ਵੀ ਖੁਸ਼ਖਬਰੀ ਦਿੱਤੀ ਜਾਊਗੀ, ਬਠਿੰਡਾ ਦੇ ਵਿੱਚ ਬਹੁਤ ਜਲਦੀ ਓਮ ਗਲੋਬਲ ਵੱਲੋਂ ਆਪਣਾ ਆਫਿਸ ਓਪਨ ਕੀਤਾ ਜਾ ਰਿਹਾ, ਉਹਦੀ ਡਿਟੇਲਸ ਵੀ ਅਸੀਂ ਇਸ ਸ਼ੋਅ 'ਚ ਦੇਵਾਂਗੇ। ਫਿਲਹਾਲ ਕੈਨੇਡਾ ਅਪਲਾਈ ਕਰਨਾ ਚਾਹੁੰਦੇ ਹੋ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣਾ ਚਾਹੁੰਦੇ ਹੋ, ਜਿਹੜੇ 10 ਕਾਲਜਿਸ ਦੀ CAQ ਸਸਪੈਂਡ ਹੋਈਆਂ, ਜੇ ਤੁਸੀਂ ਉਹਨਾਂ ਦੇ ਸ਼ਿਕਾਰ ਹੋਏ ਹੋ, ਉਹ ਤੋਂ ਕਿਵੇਂ ਬਚਿਆ ਜਾਵੇ, ਕਿਵੇਂ ਨਵੇਂ ਕਾਲਜ 'ਚ ਬਿਨਾਂ ਪੈਸੇ ਦਿੱਤੇ ਅਪਲਾਈ ਕੀਤਾ ਜਾਵੇ, ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦਿੱਤੇ ਜਾਣ, ਉਹਦੇ ਬਾਰੇ ਓਮ ਗਲੋਬਲ ਨੂੰ ਸੰਪਰਕ ਕਰ ਸਕਦੇ ਹੋ 9216192167 'ਤੇ। ਸੁਖਨਾ ਸਾਹਿਬ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਜੀ, ਧੰਨਵਾਦ।